ਇਸ ਵੀਡੀਓ ਪਾਠ ਦੇ ਵਿੱਚ ਐਡਵਾਂਸਡ ਐਡਜੈਕਟਿਵ ਦੀਆਂ ਐਗਜ਼ਾਮਪਲਸ ਨੇ। ਐਡਵਾਂਸਡ ਐਡਜੈਕਟਿਵ ਆਨਸਰ ਨੂੰ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਦੇ ਵਿੱਚ ਹੈਲਪ ਕਰਦੇ ਨੇ ਅਤੇ ਐਗਜ਼ਾਮੀਨਰ ਨੂੰ ਵੀ ਸਮਝ ਆ ਜਾਊਗਾ ਕਿ ਹਾਂ ਤੁਹਾਨੂੰ ਵਾਈਡ ਰੇਂਜ ਆਫ ਵੋਕੈਬਲਰੀ ਆਉਂਦੀ ਹੈ। ਜਿਵੇਂ ਸਭ ਤੋਂ ਪਹਿਲਾਂ ਹੈ ਐਡਾਮੈਂਟ। ਇਸ ਦਾ ਮਤਲਬ ਹੁੰਦਾ ਅਡੋਲ, ਅਨਜੀਲਡਿੰਗ, ਏ ਵੈਰੀ ਹਾਰਡ ਸਬਸਟੈਂਸ। ਸੈਕੰਡ ਐਡਰੋਇਟ, ਨਿਪੁੰਨ, ਕਲੈਵਰ, ਰਿਸੋਰਸਫੁਲ। ਕਲੈਵਰ ਦਾ ਮਤਲਬ ਚਲਾਕ ਵੀ ਹੁੰਦਾ ਅਤੇ ਇਸ ਤੋਂ ਬਿਨਾਂ ਉਹਨੂੰ ਵੀ ਕਹਿੰਦੇ ਹੁੰਦੇ ਆ ਜੋ ਕਿ ਹੁਸ਼ਿਆਰ ਹੋਵੇ, ਕਿਸੇ ਚੀਜ਼ ਦੇ ਵਿੱਚ ਨਿਪੁੰਨ ਹੋਵੇ। ਨੈਕਸਟ ਅਸਥੈਟਿਕ, ਜਿਹੜਾ ਆਰਟ ਔਰ ਡੈਕੋਰ ਨੂੰ ਐਪਰੀਸ਼ੀਏਟ ਕਰਦਾ ਹੋਵੇ, ਐਪਰੀਸ਼ੀਏਟਿਵ ਆਫ ਆਰਟ ਔਰ ਡੈਕੋਰ। ਐਨਾਲੋਗਸ, ਸਮਾਨ ਔਰ ਸਿਮਿਲਰ। ਅਡਿਊਸ, ਔਖਾ, ਡਿਫਿਕਲਟ, ਐਜ਼ ਰਿਕੁਆਇਰਸ ਏ ਲੋਟ ਆਫ ਐਫਰਟ। ਬੋਇਸਟਰਸ, ਐਨਰਜੈਟਿਕ, ਐਨਰਜੀ ਨਾਲ ਭਰਿਆ ਹੋਇਆ, ਲਿਵਲੀ, ਅਨਰੂਲੀ। ਕਮੈਂਡੇਬਲ, ਤਾਰੀਫਯੋਗ, ਪ੍ਰੇਸਵਰਥੀ। ਕੰਪਰੀਹੈਂਸਿਵ, ਵਿਆਪਕ, ਐਗਜ਼ੌਸਟਿਵ, ਐਕਸਟੈਂਸਿਵ। ਕੰਸੈਂਟੀਅਸ, ਇਮਾਨਦਾਰ, ਬੀਇੰਗ ਫੇਅਰ ਟੂ ਅਦਰਸ, ਟਰੀਟਿੰਗ ਅਦਰਸ ਵਿਦ ਰਿਸਪੈਕਟ। ਕਨਵੋਲਿਊਟਡ, ਗੁੰਝਲਦਾਰ, ਕੰਪਲੈਕਸ, ਡਿਫਿਕਲਟ ਟੂ ਅੰਡਰਸਟੈਂਡ ਔਰ ਫੋਲੋ। ਕੁੰਬਰਸਮ, ਬੋਝਲ, difficult generally to understand as cumbersome task or situation, physical situation. Defamatory, ਅਪਮਾਨਜਨਕ, maliciously misrepresenting. Fastidious, ਪੱਖਪਾਤੀ, not to be taken seriously, a statement. Judicious, ਨਿਰਣਾਇਕ ਔਰ discreet. Meticulous, ਸੁਚੇਤ, detailed, showing attention to details. Presumptuous, gustakh, displaying lack of respect by engaging in activity that should not be done. Propitious, anukul, auspicious, advantageous, benevolent. Turbulent, gadbad, restless. Ubiquitous, sarvavyapak. It means being everywhere. For example, tea and coffee shops are ubiquitous, ਜੋ ਸਾਰੇ ਕਿਤੇ ਪ੍ਰੈਜ਼ੈਂਟ ਹੋਵੇ। ਜਦੋਂ ਇਹ ਵਰਡ ਯੂਜ਼ ਕਰਨੇ ਨੇ ਤਾਂ ਇਹ ਵੀ ਦੇਖਣਾ ਕਿ ਸੂਟੇਬਲ ਹੋਣ ਸੈਂਟੈਂਸ ਦੇ ਵਿੱਚ। ਇਸ ਦੀ ਸੂਟੇਬਿਲਿਟੀ ਦੇਖਣ ਦੇ ਲਈ ਤੇ ਐਗਜ਼ਾਮਪਲਸ ਦੇ ਵਿੱਚ ਜਾਂ ਸੈਂਟੈਂਸਿਸ ਦੇ ਵਿੱਚ ਕਿਵੇਂ ਯੂਜ਼ ਕਰ ਸਕਦੇ ਹਾਂ, ਆਪਾਂ ਗੂਗਲ ਵੀ ਕਰ ਸਕਦੇ ਹਾਂ ਇਹਨਾਂ ਨੂੰ। ਇਹਨਾਂ ਦੀ ਐਗਜ਼ਾਮਪਲ ਅਤੇ ਸੈਂਟੈਂਸ ਦੇ ਵਿੱਚ ਇਹਦੀ ਯੂਜ਼ੇਬਿਲਿਟੀ ਪੜ੍ਹਨ ਦੇ ਨਾਲ ਇਹ ਵਧੀਆ ਤਰੀਕੇ ਨਾਲ ਯਾਦ ਰਹਿਣਗੇ ਅਤੇ ਪ੍ਰੈਕਟਿਸ ਕਰਨ ਦੇ ਵਿੱਚ ਵੀ ਆਸਾਨੀ ਹੋਊਗੀ।